ਜਿਹੜਾ ਬੰਦਾ ਬੋਸ ਦਿਲ ਬੇਸ਼ੱਕ ਚਲਾ ਜਾਏ, ਆਪਣੀ ਜਾਨਾਂ ਬਚਾ ਕੇ ਰਵੇ, ਆਪਣੇ ਪੁੱਤਰਾਂ ਦੀ ਪਰਵਰਿਸ਼ ਕਰੇ, ਕੋਠੀਆਂ ਬਣਾਏ। ਸਾਨੂੰ ਹਜ਼ੂਰ ਦੇ ਖਾਕਿਆਂ ਦੇ ਐਲਾਨ ਤੋਂ ਬਾਅਦ ਨਾ ਪੁੱਤਰਾਂ ਦੀ ਲੋੜ ਹੈ, ਨਾ ਕਿਸੇ ਹੋਰ ਸ਼ਾਇਦ ਦੀ ਲੋੜ ਹੈ, ਨਾ ਆਪਣੀ ਜਾਨਾਂ ਦੀ ਲੋੜ ਹੈ। ਤਾਜਦਾਰੇ ਖਤਮੇ ਨਬੂਵਤ ਜ਼ਿੰਦਾਬਾਦ। ਬਸ ਕਰੋ, ਬੜੀ ਹੋ ਗਈ, ਅਬ ਇਸ ਕੇ ਬਾਅਦ ਕਿਆ ਜ਼ਿੰਦਗੀ ਹੈ ਉਮਤ ਕੀ, ਮੁਝੇ ਯੇ ਬਤਾਏ। ਐਸੇ ਸਾਹਬਾਂ ਨੇ ਤੋ ਹਜ਼ੂਰ ਕੀ ਤਰਫ ਹਾਥ ਵੀ ਨਹੀਂ ਕਰਨੇ ਦੀਆ, ਔਰ ਹਮ ਆਪਣੀ ਜ਼ਿੰਦਗੀ ਮੇਂ ਯੇ ਦੇਖ ਯੇ ਵੀ ਬਾਤੇਂ ਸੁਣਨੀ ਥੀ। ਇਤਜਾਜ ਸੇ ਨਾਮੂ ਸੇ ਰਸਾਲਤ ਪਰ ਪੈਰਾ ਨਹੀਂ ਹੋਤਾ। ਹਾਂ, ਮੈਂ ਆਪਕੋ ਸੱਚੀ ਬਾਤ ਬਤਾ ਰਹਾ ਹੂੰ, ਇਤਜਾਜ ਨਹੀਂ ਕਰਨਾ ਹਮਨੇ, ਇਤਜਾਜ ਨਹੀਂ ਕਰਨਾ, ਇਤਜਾਜ ਬਹੁਤ ਹੋ ਗਏ ਨਾ, ਹਮਨੇ ਯਾਦਾਸ਼ਤੇ ਪੇਸ਼ ਕਰਨੀ ਹੈ, ਹਮਨੇ ਹਾਲੈਂਡ ਕੇ ਖਿੰਜ਼ੀਰੋਂ ਕੋ ਬਤਾਨਾ ਹੈ। ਹਾਂਜੀ, ਹਮਨੇ ਇਨਕੋ ਬਤਾਨਾ ਹੈ ਤੁਮਾਰੀ ਜੁਰਤ ਕੈਸੇ ਹੋਈ, ਖਿੰਜ਼ੀਰ ਤੋ ਤੁਮਾਰੇ ਅੰਦਰ ਖਾਤੇ ਹੋ, ਖਿੰਜ਼ੀਰ ਸੇ ਵੀ ਬਦਤਰ ਕੀ ਨਸਲੋ, ਹਜ਼ੂਰ ਕੇ ਬਾਰੇ ਮੇਂ ਬਾਤ ਕਰਤੇ ਹੋ, ਹਮਾਰੇ ਬਾਰੇ ਮੇਂ ਬਾਤ ਕਰੋ, ਔਰ ਕੋਈ ਬਾਤ ਕਰੋ। ਜਬ ਹਜ਼ੂਰ ਕੇ ਖਾਕੋਂ ਕਾ ਐਲਾਨ ਹੁਆ ਔਰ ਤੁਮ ਜਨਾਬ ਉਸਕੇ ਲੀਏ ਕੋਈ ਜੁਮਲਾ ਕਹਿਣੇ ਕੇ ਲੀਏ ਤਿਆਰ ਨਹੀਂ ਹੋ, ਔਰ ਕੋਈ ਬਾਤ ਕਰਨੇ ਕੇ ਲੀਏ ਤਿਆਰ ਨਹੀਂ ਹੋ, ਫਿਰ ਬਤਾਓ ਤੁਮਨੇ ਕੌਨ ਸਾ ਕਲਮਾ ਪੜਾ, ਵੋ ਕਲਮਾ ਮੁਝੇ ਵੀ ਬਤਾਓ, ਜਿਸ ਕਲਮੇ ਕੇ ਅੰਦਰ ਹਜ਼ੂਰ ਨਾਮੂਸੇ ਰਸਾਲਤ ਵੀ ਨਾ ਹੋ, ਖਤਮੇ ਨਬੂਵਤ ਵੀ ਨਾ ਹੋ, ਔਰ ਐਸੇ ਲੋਕ ਦੀਨ ਕੀ ਤਰਜਮਾਨੀ ਵੀ ਅੰਦਰ ਜਾ ਕੇ ਅਸੈਂਬਲੀਓ ਮੇਂ ਨਾ ਕਰ ਸਕੇ, ਔਰ ਐਸੇ ਲੋਕ ਮਿੰਬਰੋਂ ਪਰ ਬੈਠੇ ਤੋ ਨੌ ਦੌਲਤੀਏ ਜਿਨਕੇ ਬਾਪ ਬਾਪ ਕੇ ਪਾਸ ਖਾਣੇ ਕੇ ਲੀਏ ਰੋਟੀ ਨਹੀਂ ਥੀ, ਪਾਕਿਸਤਾਨ ਬਣਨੇ ਕੇ ਬਾਅਦ ਅਮੀਰ ਹੋ ਗਏ, ਵੋ ਮੌਲਵੀਓ ਕੋ ਮਸਜਿਦ ਸੇ ਨਿਕਾਲ ਰਹੇ ਹੈ ਕਿ ਮੌਲਾਨਾ ਆਪਨੇ ਤਾਰੀਖ ਲੱਭਾ ਕਿ ਯਾ ਰਸੂਲ ਅੱਲਾ ਕਾ ਸਾਥ ਦੀਆ। ਮੈਂ ਕਿਹਾ ਬੱਚੇ, ਹਾਂ ਮੌਲਾਨਾ ਨੇ ਲੱਭਾ ਕਾ ਸਾਥ ਦੀਆ, ਤੂਨੇ ਜਿਨ ਕਾ ਸਾਥ ਦੀਆ ਤੁਝੇ ਮੁਬਾਰਕ ਹੋ, ਮੌਲਾਨਾ ਤੋ 24 ਘੰਟੇ ਯਹੀ ਕਹਤੇ ਰਹੇ ਨਾ, ਹਜ਼ੂਰ ਮੈਂ ਹਾਜ਼ਰ, ਤੂੰ ਬਤਾ ਤੂੰ ਕਿਸ ਕੇ ਲੀਏ ਹਾਜ਼ਰ ਹੈ, ਤੁਝੇ ਦੁਨੀਆ ਮੇਂ ਵੀ ਪਤਾ ਚਲੇਗਾ ਕਿ ਤੂਨੇ ਜਿਸ ਮੌਲਾਨਾ ਕੋ ਮਸਜਿਦ ਸੇ ਨਿਕਾਲਾ ਇਸ ਜੁਰਮ ਮੇਂ, ਕਬਰ ਮੇਂ ਤੋ ਰਸੂਲ ਅੱਲਾ ਮੌਲਾਨਾ ਕੋ ਕਹੇਂਗੇ, ਫਰਮਾਏਂਗੇ ਕਿ ਮੌਲਾਨਾ ਮੇਰੀ ਖਾਤਿਰ ਆਪਕੀ ਮਸਜਿਦ ਛੁੱਟੀ, ਕੱਲ ਕਿਆਮਤ ਵਾਲੇ ਦਿਨ ਹਜ਼ੂਰ ਬੁਲਾ ਕਰ ਜਬ ਮੌਲਾਨਾ ਕੋ ਆਪਣੇ ਪਾਸ ਖੜਾ ਕਰੇਂਗੇ, ਬਤਾ ਉਸ ਵਕਤ ਤੂੰ ਕਹਾਂ ਹੋਗਾ, ਤੇਰਾ ਲੀਡਰ ਕਹਾਂ ਹੋਗਾ ਉਸ ਵਕਤ, ਯੇ ਬਤਾ ਮੁਝੇ। ਤੁਝੇ ਦੀਨ ਵੀ ਬਾਰੇ ਮੇਂ ਨਹੀਂ ਹੈ, ਇਸ਼ਕੇ ਲੱਭੈਕ ਕਾ ਨਾਰਾ ਹਜ਼ੂਰ ਸਿਆਸੀ ਬਣ ਗਿਆ, ਬਤਾ। ਦੁਨੀਆ ਸੇ ਬਦਤਰੀਨ ਮੁਸ਼ਰਕ ਸੇ ਵੀ ਜਾ ਕਰ ਪੂਛ ਕਿ ਵੋ ਆਪਣੇ ਬੁੱਤ ਕੇ ਬਾਰੇ ਮੇਂ ਕਿਤਨਾ ਮੁਖਲਿਸ ਹੈ, ਹਿੰਦੂ ਸੇ ਪੂਛ ਵੋ ਆਪਣੀ ਗਾਇ ਕੇ ਬਾਰੇ ਮੇਂ ਕਿਤਨਾ ਮੁਖਲਿਸ ਹੈ, ਯਹੂਦੀ ਸੇ ਪੂਛ ਵੋ ਆਪਣੇ ਮਜ਼ਹਬ ਕੇ ਬਾਰੇ ਮੇਂ ਕਿਤਨਾ ਮੁਖਲਿਸ ਹੈ, ਈਸਾਈ ਸੇ ਪੂਛ ਕਿ ਵੋ ਆਪਣੇ ਮਜ਼ਹਬ ਕੇ ਬਾਰੇ ਮੇਂ ਕਿਤਨਾ ਮੁਖਲਿਸ ਹੈ, ਤੁਝੇ ਆਪਣੇ ਨਬੀ ਕੇ ਸਾਥ ਇਤਨਾ ਵੀ ਇਖਲਾਸ ਨਹੀਂ ਹੈ ਕਿ ਇੱਕ ਆਦਮੀ ਲੱਬੈਕ ਕਾ ਨਾਰਾ ਲਗਾਤਾ ਔਰ ਤੂੰ ਕਹਿਤਾ ਹੈ ਮੌਲਾਨਾ ਯੇ ਸਿਆਸੀ ਨਾਰਾ ਹੈ, ਤੂਨੇ ਕਲਮਾ ਕੌਨ ਸਾ ਪੜਾ ਹੈ, ਮੁਝੇ ਵੀ ਬਤਾ। ਜਬ ਹਜ਼ੂਰ ਕੀ ਬਾਤ ਆ ਜਾਏ ਤੋ ਝੱਲੇ ਕੁੱਤੇ ਕੋ ਵੀ ਸਮਝ ਆ ਜਾਤੀ ਹੈ, ਝੱਲਾ ਕੁੱਤਾ ਵੀ ਕਹਿਤਾ ਹੈ ਕਿ ਅਗਰ ਚ ਤੂਨੇ ਆਪਣੀ ਜਾਨ ਬਚਾਨੇ ਕੇ ਲੀਏ ਨਬੀ ਕਾ ਨਾਮ ਇਸਤੇਮਾਲ ਕੀਆ, ਲੇਕਿਨ ਕੀਆ ਨਾਮ ਤੂੰ ਚੂਨ ਕੇ ਤੂਨੇ ਹਜ਼ੂਰ ਕਾ ਲੈ ਲਿਆ, ਤੋ ਇਸਕੇ ਬਾਅਦ ਮੈਂ ਤੁਝੇ ਕਾਟਤਾ ਨਹੀਂ ਹੂੰ, ਮੈਂ ਝੱਲਾ ਜ਼ਰੂਰ ਹੂੰ, ਲੇਕਿਨ ਜਿਸ ਨਬੀ ਕਾ ਤੂਨੇ ਨਾਮ ਲਿਆ ਮੈਂ ਉਸ ਨਬੀ ਕੋ ਪਹਿਚਾਨਤਾ ਹੂੰ। ਝੱਲੇ ਤਵਜੋ, ਝੱਲੇ ਕੁੱਤੇ ਜਿਤਨੇ ਵੀ ਬੰਦੇ ਕੇ ਅੰਦਰ ਗੈਰਤ ਨਾ ਹੋ। ਅਬ ਜਬ ਕੁੱਤੇ ਵੋ ਕਾਫਿਰ ਨੇ ਕਹਾ ਥਾ ਕਿ ਇੰਨੀ ਫੀ ਜ਼ਿੰਮਤ ਮੁਹੰਮਦ ਇਨ, ਝੱਲਾ ਕੁੱਤਾ ਉਸਕੋ ਕਾਟਨੇ ਲਗਾ ਤੋ ਉਸਨੇ ਕਹਾ ਕਿ ਮੈਂ ਤੁਝੇ ਹਜ਼ੂਰ ਕਾ ਵਾਸਤਾ ਦੇਤਾ ਹੂੰ, ਅਬ ਤੂਨੇ ਮੁਝੇ ਕਾਟਨਾ ਹੈ। ਤੋ ਕੁੱਤੇ ਨੇ ਆ ਕੇ ਸੇ ਯੇ ਨਹੀਂ ਕਹਾ ਕਿ ਤੂੰ ਨਬੀ ਕਾ ਨਾਮ, ਤੂੰ ਤੋ ਕਾਫਿਰ ਹੈ, ਤੂੰ ਨਬੀ ਕਾ ਨਾਮ ਇਸਤੇਮਾਲ ਕਰ ਰਿਹਾ ਆਪਣੀ ਜਾਨ ਬਚਾਨੇ ਕੇ ਲੀਏ, ਥਾ ਕੁੱਤਾ ਔਰ ਥਾ ਵੀ ਪਾਗਲ ਔਰ ਕਹਿਣੇ ਵਾਲਾ ਕਾਫਿਰ ਥਾ, ਆਪਣੀ ਜਾਨ ਬਚਾਨੇ ਕੇ ਲੀਏ ਹਜ਼ੂਰ ਕਾ ਨਾਮ ਲੈ ਰਿਹਾ ਥਾ, ਲੇਕਿਨ ਪਾਗਲ ਕੁੱਤੇ ਨੇ ਜਬ ਹਜ਼ੂਰ ਕਾ ਨਾਮ ਸੁਣਾ, ਫਵੱਲਲ ਕਲਬੋ ਯਾਦੂ, ਕੁੱਤਾ ਮੁੜਿਆ ਤੇ ਅੰਦੇ ਮਾਂ ਉਹਨੇ ਦੌੜ ਲਾ ਦਿੱਤੀ, ਉਹਨੇ ਕਿਹਾ ਜਿਵੇਂ ਮਰਜ਼ੀ ਤੂੰ ਨਾ ਲਿਆ, ਨਾ ਤੇ ਤੂੰ ਰਸੂਲ ਅੱਲਾ ਦਾ ਲਿਆ ਨਾ। ਤਵੱਜੋ, ਪਾਗਲ ਕੁੱਤੇ ਜਿਤਨੇ ਵੀ ਬੰਦੇ ਕੇ ਅੰਦਰ ਗੈਰਤ ਨਾ ਹੋ।